ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਮੀਂਹ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਬਹੁਤ ਦਿਨਾਂ ਬਾਅਦ ਅੱਜ ਫੇਰ ਪੂਰਾ ਮੀਂਹ ਪੈ ਰਿਹਾ, ਪਰ ਉਹਦੇ ਬਾਅਦ ਰੋਜ਼ ਦਾ ਹੀ ਕੰਮ ਆ ਮੀਂਹ ਦਾ। ਪਰ ਗੁੱਡ ਮਤਲਬ ਪੋਜ਼ਿਟਿਵ ਚੀਜ਼ ਇਹ ਆ ਵੀ ਹੁਣ ਉਰੇ ਵੀ ਤੇ ਇੰਡੀਆ ਵੀ ਮੌਸਮ ਜਿਹੜਾ ਆ ਬੈਟਰ ਹੋ ਚੁੱਕਿਆ ਪਹਿਲਾਂ ਨਾਲੋਂ। ਸੇਮ ਹੀ ਆ। ਸੋ ਅੱਜ ਨਵਾਂ ਬਲੌਗ ਥੋੜਾ ਨਹੀਂ ਬਹੁਤ ਡਿਫਰੈਂਟ ਆ, ਬਹੁਤ ਐਕਸਾਈਟਿੰਗ ਆ। ਕੁਝ ਕਹਿਣਾ ਚਾਹੋਗੇ? ਬਸ ਮੀਂਹ ਤੁਹਾਨੂੰ ਦਿਖਾਉਣ ਆ ਕਿ ਚੱਲਦੇ ਆਪਾਂ ਇੱਕ ਨਵੀਂ ਜਗ੍ਹਾ ਤੇ। ਜਿਵੇਂ ਪਹਿਲੀ ਵਾਰ ਚੱਲੇ ਆ ਉੱਥੇ। ਓਕੇ। ਕਿਉਂ ਚੱਲੇ ਆ ਨੀ? ਉੱਥੇ ਆਉਣਾ ਕਿਸੇ ਨੇ। ਕਿਹਨੇ ਆਉਣਾ ਨੀ? ਚੱਲ ਕਾਂ ਨੂੰ ਕੋਈ ਜ਼ਿਆਦਾ ਬੋਲੇ ਜਾਂਦਾ ਫੇਰ ਕਹਿਣਗੇ ਬੁਲਾਓ ਸਾਡੀ ਬੇਇੱਜ਼ਤੀ ਕਰਤੀ। ਹਾਏ ਤੁਸੀਂ ਬੇਇੱਜ਼ਤੀ ਕਰੋਗੇ। ਚਲੋ ਆ ਜਾਓ ਫਿਰ। ਲੈਟਸ ਗੋ। ਟੂ ਮੱਚ ਟੂ ਮੱਚ ਵੈਰੀ ਮੱਚ। ਜਦ ਕਿਤੇ ਜਾਣਾ ਹੁੰਦਾ ਉਹਨੇ ਮੀਂਹ ਪੈਂਦਾ ਹੁੰਦਾ। ਕਾਫੀ ਉਰੇ ਇਹ ਚੀਜ਼ ਮੈਨੂੰ ਵਧੀਆ ਨਹੀਂ ਲੱਗੀ ਹੈਗੀ। ਚੱਲ ਕੋਈ ਨਹੀਂ, ਪਰ ਠੀਕ ਆ। ਫਾਰ ਮੇਲ ਗਿਆ ਕਿ ਆਣਾ ਹੈ ਮੀਂਹ ਇੰਨਾ ਜ਼ਿਆਦਾ ਆ, ਮੈਂ ਕਹਿੰਦੀ ਵਿਜ਼ਿਬਿਲਿਟੀ ਘਟਾਈ ਪਈ ਆ। ਬਿਲਕੁਲ। ਗੱਡੀਆਂ ਦਾ ਜਦੋਂ ਜਾਂਦੇ ਹੋ ਫਿਰ ਟਾਇਰਾਂ ਨਾਲ ਪਾਣੀ ਹੋ ਚੁੱਕਿਆ ਜਾਂਦਾ। ਸਹੀ ਗੱਲ ਆ। ਉਹਦੇ ਕਰਕੇ ਲੋਕੀ ਜਾਂਦੇ ਵੀ ਸ਼ੂਕ ਦੇ। ਕਿਉਂਕਿ ਉਰੇ ਸਪੀਡ ਲਿਮਟ ਹੀ 100 ਦੀ ਹੈ। 100 ਤੋਂ ਘੱਟ ਹੀ ਹੋ ਰਹੀ। ਪੂਰੇ ਮਤਲਬ ਇਹ ਚੀਜ਼ਾਂ ਵਧੀਆ ਨੇ, ਮਤਲਬ ਜਿੱਥੇ 100 ਦੀ ਵੀ ਜਾਂਦੀ ਹੈ ਗੱਡੀ, ਉਹ ਉੱਪਰ ਵੀ ਜਾਂਦੀਆਂ ਨੇ। ਪਰ ਸੇਫਟੀ ਸਭ ਤੋਂ ਪਹਿਲਾਂ ਸੇਫਟੀ ਜ਼ਰੂਰੀ ਹੈ। ਫਿਰ ਕੀ ਹਾਲ ਚਾਲ ਆ ਸਾਰਿਆਂ ਦਾ? ਯਾਰ ਕੋਈ ਬਾਤ ਅਸੀਂ ਆਇਆ ਮੈਂ ਦੇਖੀ ਜਿਵੇਂ ਨਾ ਲਾਈਵ ਹੁੰਨੇ ਆ, ਗੱਲਬਾਤ ਸੁਣਾਉਂ ਕੋਈ। ਲਾਈਵ ਵੀ ਹੋਇਆ ਕਰਾਂਗੇ, ਸਪੋਰਟ ਕਰਦੇ ਹਾਂ ਥੋੜੀ ਜਿਹੀ ਹੋਰ ਸਪੋਰਟ ਕਰਦੇ ਹਾਂ, ਲਾਈਵ ਵੀ ਹੋ ਜਾ ਕਰਾਂਗੇ। ਕੋਈ ਚੱਕਰ ਨਹੀਂ। ਗੱਲਬਾਤ ਸਬਸਕ੍ਰਾਈਬਰ ਤਾਂ ਚਲੋ ਇਨਕਰੀਜ਼ ਹੋਣ ਲੱਗ ਗਏ। ਵਿਊ ਵੀ ਆ ਜਾਇਆ ਕਰਨ ਤਾਂ ਵਧੀਆ ਵਾ। ਤੁਹਾਡਾ ਭਲਾ ਹੋਊਗਾ ਨਾਲੇ ਸਾਡਾ ਹੋਊਗਾ ਯਾਰ। ਆਜੋ ਫਿਰ ਅਸੀਂ ਰਾਤੇ ਦਾ ਨਹੀਂ ਬੜਾ ਰਿਸਕ ਲੈ ਰਹੇ ਵੀਡੀਓ ਬਣਾਉਣ ਦਾ, ਕਿਉਂਕਿ ਯਾਰ ਮੀਂਹ ਜ਼ਿਆਦਾ ਆ ਰਹੀ ਆ। ਆ ਚੁੱਕੇ ਆਪਾਂ ਐਬਸਫੋਰਡ। ਨਹੀਂ ਪਹਿਲਾਂ ਕੀ ਕਹਿੰਦੇ ਸੀਗੇ? ਉਰੇ ਆਪਾਂ ਯਾਰ ਹੁਣ ਕਈਆਂ ਨਹੀਂ ਪਤਾ ਹੋਣਾ। ਅੱਛਾ ਇਹ ਕਰਨੌਜ ਦਾ ਇੱਥੇ ਰਹਿੰਦਾ। ਅੱਛਾ ਹਾਂ, ਕਰਨੌਜਲੇ ਦਾ ਸ਼ਹਿਰ ਹੈ। ਇਹ ਉਹਦੇ ਦਾ ਸ਼ਹਿਰ ਆ। ਫਿਰ ਉਹ ਗਾਣੇ 'ਚ ਕੱਟ ਉਹ ਸਾਡਾ ਸ਼ਹਿਰ ਨਹੀਂ, ਉਹ ਗਾਣੇ 'ਚ ਗਲਤ ਕਹਿੰਦਾ ਆ। ਫਿਰ ਸਾਡਾ ਸ਼ਹਿਰ ਲਈ ਜਾਂਦਾ ਨਾ। ਗਲਤ ਕਹਿੰਦਾ ਨਾ ਉਹ ਯਾਰ ਹੈਗਾ ਤਾਂ ਉਹੀ ਆ ਬੀਸੀ। ਅੱਛਾ ਸਾਨੂੰ ਨਹੀਂ ਸੀ ਪਤਾ। ਲੋ ਵੀ ਆਪਾਂ ਪਹੁੰਚ ਚੁੱਕੇ ਆ 에어ਪੋਰਟ ਤੇ। ਅਸੀਂ ਜਾਣਾ ਹੁਣ ਇੰਡੀਆ। ਸਰਪ੍ਰਾਈਜ਼ ਕਿਉਂ ਬੋਲਦਾ ਦਿੱਤਾ? ਉਹ ਹਾਂ ਯਾਰ ਬੋਲਦਾ। ਚੱਲ ਕੋਈ ਨਹੀਂ, ਚਲੋ ਕੋਈ ਗੱਲ ਨਹੀਂ। ਉਹਦੇ ਚੌਪੜ 'ਚ ਕਾੜੇ ਨਵੇਂ ਅਸੀਂ ਉਹ ਹੈਗੇ ਬਲੌਗਰ, ਨਹੀਂ ਪਤਾ ਲੱਗਦਾ। ਓ ਮਾਈ ਗॉड। ਚਲੋ ਜਲਦੀ ਕਰੋ, ਫਲਾਈਟ ਨਾਲ ਲੰਘ ਜਾ। ਫਲਾਈਟ ਹੀ ਨਿਕਲਦੀ, ਮੀਂਹ ਪੈਂਦਾ ਉਹਨਾਂ ਨੂੰ ਪਤਾ। ਓਕੇ ਚਲੋ। ਪੈਂਦੀ ਆ ਫਿਰ ਸੱਤ। ਮੈਂ ਪਹੁੰਚ ਗਏ ਹੁਣ। ਐਕਸਾਈਟਡ ਨਹੀਂ ਲੱਗ ਰਿਹਾ? ਐਕਸਾਈਟਡ। ਗੱਡੀ ਆਪਾਂ ਨਾਲ ਹੀ ਲੈ ਜਾਣੀ ਆ। ਚੱਲ ਠੀਕ ਹੈ, ਵਧੀਆ। ਹਾਈ ਗੈਸਟ। ਚਲੋ ਜੀ। ਵੈਲਕਮ। ਥੈਂਕ ਯੂ। ਮਾੜਾ ਜਿਹਾ ਲਈ ਇਹ ਉਰੇ ਜੰਮ ਜਾਂਦਾ। ਖਾਮ ਯਾ ਹਾਈ ਸੇ ਹਾਈ। ਬੋਲੋ ਵੀ ਕੁਛ। ਦੱਸੋ ਆਪਾਂ ਕਿ ਮੈਂ ਹੀ ਬੋਲਾਂ? ਹੈ ਦੱਸੋ ਆਪਾਂ ਕਿੱਥੇ ਆਏ? ਉੱਥੇ ਆਇਆ ਜਿੱਥੇ ਨਹੀਂ ਅੰਗਰੇਜ਼ਾਂ ਦੇ ਬ੍ਰੈਡ ਬਣਦੇ ਆ। ਬਰਫੀ ਬੁਰਿਆਣ ਦੋਨੀ ਤੋਂ ਨਹੀਂ ਆਪ ਸੀਨ ਹੋ ਪਾਏਗਾ। ਇਟਸ ਓਕੇ। ਉਹ ਸਾਡੇ ਮਹਿਮਾਨਾਂ ਨੂੰ ਜਿਹੜੇ ਆਲ ਦਾ ਵੇ ਫਰਮ ਐਡਮਿੰਟਨ ਤੋਂ ਆਏ ਨੇ, ਅਸੀਂ ਉਹਨਾਂ ਨੂੰ ਸਾਡੇ ਫੇਵਰੇਟ ਡੋਨਟਸ ਖਿਲਾਉਣ ਜਾ ਰਹੇ ਆ। ਦੀਦੀ ਕੀ ਚੱਕਰ ਆ? ਉਹ ਥੋੜਾ ਜਿਹਾ ਔਖਾ ਹੀ ਖੁੱਲਦਾ ਹੁੰਦਾ ਯਾਰ। ਨਹੀਂ ਖੋਲ ਦੋ ਡੱਬਾ। ਰੈਸਪੀ ਕਰੀਮੀ।
ਪਿੱਛੇ ਜਿਹਨੂੰ ਕਰਕੇ ਮਾੜਾ ਜਾ ਓਹੋ ਉਸਤਾਦ ਇਹ ਹੈਪੀ ਵੈਲੈਂਟਾਈਨ ਡੇ ਅੱਛਾ ਇਹ ਹੈਪੀ ਗਾਇਸ ਹੈਪੀ ਵੈਲੈਂਟਾਈਨਸ ਡੇ ਆਓ ਦਲਵਿੰਦਰ ਆ ਵੀ ਖੋਲੋ ਖੋਲ ਬਾਈ ਕਿਵੇਂ ਖੋਲੂਗਾ ਪੜ ਚੁੱਕਿਆ ਵਾਈਟ ਰੌਕ ਚਿੱਟੇ ਪੱਥਰ ਦੇਖਣ ਉਰੇ ਤੇ ਹੁਣ ਆਪਾਂ ਪਾਰਕਿੰਗ 'ਚ ਗੱਡੀ ਲਾ ਲਈ ਆ ਆ ਜੋ ਵੀ ਚੱਲੀਏ ਦੇਖੀ ਅੰਦਰ ਮੌਸਮ ਬੜਾ ਸੁਹਾਨਾ ਹੋਇਆ ਹੈ ਸੁਹਾਨਾ ਹੋਇਆ ਹੈ ਆਜੋ ਚੱਲਦੇ ਆ ਫਿਰ ਹੁਣ ਦੇਖੀਏ ਅੰਦਰ ਜਾ ਕੇ ਵੀ ਅੱਜ ਪਾਣੀ ਖਤਮ ਹੋਇਆ ਵਾਈਟ ਰੌਕ ਤੇ ਦੂਰ ਤੱਕ ਪਾਣੀ ਆ ਆ ਸਾਰੇ ਅੰਦਰ ਅਪਾਰਟਮੈਂਟ ਮਾਰਕੀਟ ਵਗੈਰਾ ਅੱਜ ਦਿਨ ਦਾ ਵਿਊ ਆਇਆ ਇੱਕ ਦਿਨ ਰਾਤ ਤੁਸੀਂ ਪਹਿਲਾਂ ਦੇਖਿਆ ਹੀ ਆ ਅਸੀਂ ਦਿਨ ਚ ਓ ਨਹੀਂ ਤੁਹਾਡੇ ਆਉਣਾ ਦਿਨ ਚੜ ਗਿਆ ਓ ਮਾਈ ਗॉड ਸ਼ੁਕਰੀਆ ਵੈਲਕਮ ਤੇ ਅੱਜ ਹੁਣ ਆਪਾਂ ਅੱਗੇ ਚੱਲਦੇ ਆ ਫਿਰ ਅੱਜ ਸਲਾਹ ਵੀ ਥੱਲੇ ਉਤਰਾਂਗੇ ਨਾ ਹੈ ਦੀਦੀ ਹੈ ਰਮ ਕਹਿੰਦਾ ਬਿੱਲ ਤੋਂ ਆਹੋ ਇਹਦੇ ਫੋਟੋ ਸ਼ੁਰੂ ਹੋ ਚੁੱਕਿਆ ਆਪਾਂ ਐਂਟਰ ਕਰ ਚੁੱਕਿਆ ਵਾਈਟ ਰੌਕ ਦੁਬਾਰਾ ਫਿਰ ਤੋਂ ਦੋ ਮਹਿਮਾਨਾਂ ਨਾਲ ਲੱਕੜ ਦਾ ਪੁਲ ਫੇਰ ਆ ਗਿਆ ਭੱਜ ਕੇ ਕੋਈ ਤੇ ਕਹਿ ਮੈਂ ਸਿੰਪਲ ਹੀ ਲਾ ਦੂੰਗਾ ਪਾਣੀ ਅੱਜ ਹੈ ਨਹੀਂ ਖਾਲੀ ਪਿਆ ਥੱਲੇ ਕਾਫੀ ਗੰਦਾ ਆ ਹੈ ਤੁਸੀਂ ਕਹਿੰਦੇ ਥੱਲੇ ਜਾਣਾ ਯਾਰ ਲੋਕ ਜਾਂਦੇ ਤਾਂ ਹੈਗੇ ਆ ਲੋਕ ਆਪਣੇ ਜੁੱਤੇ ਗੰਦੇ ਕਰਦੇ ਤੁਸੀਂ ਵੀ ਕਰ ਲਓ ਸਾਰਾ ਪਾਣੀ ਅਮਰੀਕਾ ਨੇ ਲੈ ਲਿਆ ਜਿਵੇਂ ਆਪਣੇ ਪੰਜਾਬ ਦੇ ਵਿੱਚ ਪੰਜਾਬ ਤੇ ਹਰਿਆਣੇ ਦਾ ਰੌਲਾ ਪੈਂਦਾ ਰਹਿੰਦਾ ਪਰ ਉਹਦੇ ਰੌਲਾ ਤਾਂ ਨਹੀਂ ਪੈਂਦਾ ਉਹ ਦੇਖੋ ਵੇਵਸ ਦੇਖੋ ਕਿੰਨੀਆਂ ਸੋਹਣੀਆਂ ਕਿਆ ਚੰਦ ਕੈਮਰਾਮੈਨ ਸੀ ਬਿਊਟੀਫੁਲ ਮੈਨੂੰ ਨਹੀਂ ਲੱਗਦਾ ਜੀ ਮਿਲਣਾ ਜਾ ਕੇ ਲੋ ਵੀ ਆਪਾਂ ਪਹੁੰਚ ਚੁੱਕੇ ਆ ਅਮਰੀਕਾ ਤੇ ਕੈਨੇਡਾ ਦੇ ਬਾਰਡਰ ਤੇ ਰਾਈਟ ਜਿਹੜਾ ਕਿ ਵਾਈਟ ਰੌਕ ਹੈ ਜਿਹੜਾ ਕਿ ਵਾਈਟ ਰੌਕ ਆ ਪਰ ਪੱਥਰ ਪਰ ਇੱਧਰ ਹੀ ਪਿਆ ਕੈਨੇਡਾ ਦੇ ਵਿੱਚ ਉਹ ਅੱਛਾ ਆ ਗਿਆ ਆ ਪਾਣੀ ਅੱਗੇ ਅਮਰੀਕਾ ਨੂੰ ਜਾਂਦਾ ਸਾਰਾ ਜਾਓ ਜਾਣਾ ਅਮਰੀਕਾ ਚੱਲਾਂਗੇ ਤੈਰਨਾ ਹੁੰਦਾ ਲੀਗਲੀ ਜਾਵਾਂਗੇ ਓ ਮਾਈ ਗॉड ਇੰਨੀ ਵੀ ਕੀ ਸੋ ਤੁਹਾਡੇ ਵਾਈਟ ਰੌਕ ਨੂੰ ਕੀ ਲੈ ਤੁਹਾਨੂੰ ਵਾਈਟ ਰੌਕ ਕਿਵੇਂ ਲੱਗਿਆ ਵੈਸੇ ਵਾਈਟ ਰੌਕ ਨਾਮ ਬਹੁਤ ਬੜਾ ਦੀ ਤੂੰ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਇੰਨਾ ਪਾਣੀ ਨਹੀਂ ਪਾਣੀ ਤਾਂ ਉਧਰ ਦੇਖਿਆ ਐਵੇਂ ਵਾਲਾ ਇੰਨਾ ਪਾਣੀ ਇੱਕ ਪਹਿਲੀ ਵਾਰ ਦੇਖਿਆ ਇਹ ਨਾਮ ਬਹੁਤ ਬੜਾ ਵਾਈਟ ਰੌਕ ਬਟ ਇੱਥੇ ਪੱਥਰ ਦੇ ਉਹ ਇੱਕ ਛੋਟਾ ਜਿਹਾ ਜ਼ੂਮ ਕਰਕੇ ਦਿਖਾਓ ਸਾਰਿਆਂ ਨੂੰ ਯਾਰ ਛੋਟਾ ਜਿਹਾ ਪੱਥਰ ਹੈ ਇੱਕ ਵਾਈਟ ਉਹਨੂੰ ਵਾਈਟ ਰੌਕ ਕਹਿੰਦੇ ਆ ਪਰ ਦੂਰੋਂ ਛੋਟਾ ਲੱਗਦਾ ਪਰ ਉਹ ਹੈਗਾ ਬਹੁਤ ਐਕਚੁਅਲੀ ਇਹਦਾ ਨਾਮ ਵਾਈਟ ਰੌਕ ਨਹੀਂ ਇਹਦਾ ਨਾਮ ਵਾਈਟ ਸਟੋਨ ਹੋਣਾ ਚਾਹੀਦਾ ਸੀਗਾ ਪੱਥਰ ਕਿਉਂਕਿ ਆ ਚਿੱਟਾ ਪੱਥਰ ਸਹੀ ਮਿਲਦਾ ਜਾਣਾ ਚਾਹੀਦਾ ਕਿਉਂਕਿ ਮੀਂਹ ਪੈਣ ਲੱਗ ਗਿਆ ਚਲੋ ਠੰਡ ਵੀ ਹੋ ਗਈ ਠੰਡ ਤਾਂ ਠੀਕ ਆ ਠੰਡ ਤਾਂ ਉਨੀ ਗਈ ਆ ਅੱਛਾ ਪਰ ਨਿਕਲਣਾ ਚਾਹੀਦਾ ਹੁਣ ਚਲੋ ਹਾਂਜੀ ਸੋ ਡੇ ਆਫਟਰ ਸੋ ਘੁੰਮਦੇ ਘਮਾਉਂਦੇ ਮੇਰੀ ਗੱਲ ਕਿੱਥੇ ਜਾ ਕੇ ਅੱਛਾ ਸੋ ਹੁਣ ਟਿਊਜ਼ਡੇ ਨੂੰ ਆਈ ਹੈਵ ਅ ਬੈਡ ਡੇ ਬਿਕਾਜ਼ ਆਫ ਕੀ ਹੋ ਗਿਆ ਥੈਂਕ ਯੂ ਓਕੇ ਸੋ ਅਸੀਂ ਸ਼ਾਪਿੰਗ ਕਰ ਲਈ ਤੇ ਵਾਈਟ ਰੌਕ ਘੁੰਮਦੇ ਘਾਉਂਦੇ ਮਾਲ ਜਾ ਕੇ ਗਿੱਲੇ ਹੋ ਗਏ ਗਿੱਲੇ ਪੂਰੇ ਮੀਂਹ ਪੈ ਰਿਹਾ ਸੀ ਤੋੜਿਆ ਕਿ ਥੋੜੀ ਤਸੱਲੀ ਹੋਈ ਆ ਥੋੜੇ ਜਿਹਾ ਸੁੱਕ ਗਏ ਆ ਹੁਣ ਅਸੀਂ ਘਰ ਚੱਲਦੇ ਆ ਅੱਜ ਲਈ ਸਾਨੂੰ ਲੱਗਦਾ ਸੀ ਬਹੁਤ ਜ਼ਿਆਦਾ ਘੁੰਮ ਲਏ ਕਿਉਂਕਿ ਅਸੀਂ ਸਵੇਰ ਤੋਂ ਨਿਕਲੇ ਹੋਏ ਆ ਘਰੋਂ ਤੇ ਅਸੀਂ ਆਪਣੇ ਨਾਲ ਦਿਆਂ ਨੂੰ ਵੀ ਘੁਮਾ ਰਹੇ ਆ ਸਵੇਰ ਤੋਂ ਤੇ ਉਹਨਾਂ ਨੂੰ ਵੀ ਤੰਗ ਕਰ ਰਹੇ ਆ ਫਿਰ ਅਸੀਂ ਘਰੇ ਜਾਵਾਂਗੇ ਤਾਂ ਜੋ ਵੀ ਥੋੜੀ ਜਿਹੀ ਰੈਸਟ ਕਰ ਲੈਣ ਅਸੀਂ ਵੀ ਰੈਸਟ ਕਰ ਲਈਏ ਸੋ ਆਈ ਅਸ਼ੋਰ ਕਿ ਇਸ ਵੀਕ ਅਸੀਂ ਜਿੰਨਾ ਵੀ ਘੁੰਮਾਂਗੇ ਕਿਉਂਕਿ ਅਸੀਂ ਬਹੁਤ ਘੁੰਮਣ ਵਾਲੇ ਹਾਂ ਕਿਉਂਕਿ ਕਾਫੀ ਟਾਈਮ ਤੋਂ ਬਲੌਗ ਨਹੀਂ ਪਾਏ ਸੀਗੇ ਤੇ ਹੁਣ ਅਸੀਂ ਵਲੌਗ ਪਾਵਾਂਗੇ ਤੇ ਅਸੀਂ ਘੁੰਮਾਂਗੇ ਓਕੇ ਮਿਲਦੇ ਆ ਅਗਲੇ ਬਲੌਗ ਦੇ ਵਿੱਚ ਟੇਕ ਕੇਅਰ